वेलकम दोस्तों, तुसी देख रहे हो हसीन पंजाब टीवी ते मैं थोड़ा मेज़बान अमीर हमजा। दोस्तों सब तो पहले अपने चैनल नू करो सब्सक्राइब ते नाल ही लगे बैल आइकन नू दबाओ ताकि साड़ी हर आने वाली नई वीडियो तुहाडे तक बासानी पहुँच सके और तुसी वो वीडियो देखो सब तो पहले। जिस तरह के तुहानू पता है हसीन पंजाब टीवी हर रोज़ खूबसूरत और अच्छे अच्छे जानवर लैके हाज़र हुंदा है रोज़ाना की तरह। अज असी चार गावां लैके हाज़र होए हैं जनाब, बाखड़ियां गावां ने, आस्ट्रेलियन फ्रीजन क्रास ने। मेरा कैमरामैन तुहानू गावां दिखांदा है, उस तो बाद मालक नू बुला के सारियां गल्लां पुछांगे मालक दे कोलों की कहिंदे ने इन्हां गावां दे बारे। कैमरामैन साहब गां नंबर एक दिखाओ, डब्बी गां है, आस्ट्रेलियन फ्रीजन गां है, मत्थे जिहड़ा कद है, बाकी हर चीज़ कैमरे की नज़र है। तुसी देख रहे हो माशाल्लाह कद बड़ा गां दा। बाखड़ियां गावां ने जनाब अज काला थन लग्या होया है, गां दा बुत तुहाडे सामने देख रहे हो की हिसाब किताब इहदा। साढ़े वीर भरा जिस तरह की सानू फरमायश करनगे असी इंशाल्लाह ताला उस तरह के जानवर लैके हाज़र होवांगे। साढ़े जिस तरह वीर भाई साढ़े नाल तावन रख रहे हैं इस तरह ही असी उम्मीद करांगे कि साढ़े नाल तावन जारी रखन। बड़ी सील गां है तुसी देख रहे हो और मत्थे जिड्डा कद है गां दा। गां नंबर एक तुहानू मेरा कैमरामैन दिखा रहा है, तसली दे नाल कैमरामैन साहब गां दिखाओ कोई कमी ना रवे, तोड़ के माड़ा दे दिखाओ यार। ये जनाब बाखड़ियां गावां लैके अज आए हाँ, चार गावां ने। कैमरामैन तुहानू तसली दे नाल गां दिखा रहा है, गां नंबर एक दिखा रहा है। सोहना थन लग्या होया है, काला था काला सिया थाने। कैमरामैन साहब गां नंबर दूसरी दिखाओ, कोनी गां है जनाब, गां नंबर दो काली सिया आखे, बाकी हर चीज़ कैमरे की नज़र है। सारियां गल्लां मालक कोलों पुछांगे भी केड़ी गां किनवें सूए की बाखड़ी है, किन्ना किन्ना इस टाइम इन्हां थले दुध है, किन्नी डिमांड करते हैं, सारियां गल्लां मालक कोलों पुछांगे। तसली दे नाल एक बार कैमरामैन साहब तुसीं गावां दिखाओ। गां नंबर दो दिखावा तो बाद कैमरामैन साहब गां नंबर तीन दिखाओ। आ गां नंबर तीन जनाब, ये भी काली स्याह है, काली आखे। ये मैं तुहानूं दसदा जावां भी एक थां दी तेल है और ये कहिंदे ने कि जी शुरू तो ही तेल है, जमांदरू तेल है। इहदे बारे आपां डिटेल दे नाल मालक कोलों पुछ लांगे। जिहड़ी गल जिस तरह की होएगी सब पहले होगी, कोई विच बुलावा नहीं होएगा गल दे विच, सौदे जड़े ने नसीबां दे ने, ते गल जड़ी होवेगी तुहाडे सामने होवेगी। कोई फाल्ट कोई नुक्स होएगा तो सब तो पहले दस्या जाएगा, अगर कोई वीर भरा मुतमिन होएगा तो खरीदेगा, गल लुकी नहीं छड़नी। कैमरामैन साहब गां नंबर चार दिखाओ, इधर गां नंबर चार जनाब, ये भी कौनी गां है, काली स्याह गां है, और दो गावां दे पिछे दोवे पिछे बच्छे ने, इंदे पिछे बच्छा है, इंदे मत्थे ते इवें चार वाल सफेद है ने, बाकी ये काली स्याह है। तो दो गावां दे पिछे बच्चे ने, वह भी तुहानू दिखाने आ, वह भी नाल ही इन्हां ने देने ने। ठीक है जी, बनो इन्हां नूं। कैमरामैन साहब बच्चे भी इन्हां दे दिखा दिओ, ते भाईजान तुसीं उरा आ जाओ, सानूं दसो भी ये केड़ी केड़ी गां दे बच्चे ने। जिहड़ी चार नंबर गां है जिहड़ी हुण लास्ट दिखाई उहदा केड़ा बच्चा है, केड़ा आ ये बच्चा है,
ਇਹ ਵੱਛਾ ਹੈ ਜਨਾਬ ਉਸ ਗਾਂ ਦਾ, ਚਾਰ ਨੰਬਰ ਗਾਂ ਦਾ, ਅਤੇ ਉਹ ਵੱਛੀ ਹੈ? ਉਹ ਵੱਛਾ ਹੈ, ਉਹ ਗਾਂ ਪਾਈ ਨਹੀਂ। ਅੱਛਾ ਅੱਛਾ, ਇੱਕ ਦਾ ਹੀ ਵੱਛਾ ਹੈ? ਅੱਛਾ ਅੱਛਾ, ਇਹਨਾਂ ਵਿੱਚੋਂ ਇੱਕ ਦਾ ਹੀ ਹੈ ਵੱਛਾ, ਉਹ ਜਿਹੜੀਆਂ ਦਿਖਾਈਆਂ ਨੇ। ਲਓ ਜਨਾਬ, ਗਾਵਾਂ ਤੁਸੀਂ ਦੇਖ ਲਈਆਂ ਨੇ, ਹੁਣ ਬੁਲਾਉਂਦੇ ਹਾਂ ਮਾਲਕ ਨੂੰ, ਅਤੇ ਮਾਲਕ ਕੋਲੋਂ ਪੁੱਛਦੇ ਹਾਂ ਇਹਨਾਂ ਦੇ ਬਾਰੇ ਪੂਰੀ ਡਿਟੇਲ। ਆ ਜਾਓ ਬਾਈ ਜਾਨ ਉਰੇ। ਸਲਾਮ ਅਲੈਕਮ ਜੀ। ਵਾਲੇਕਮ ਸਲਾਮ ਬਾਈ, ਕੀ ਹਾਲ ਆ ਜੀ? ਅੱਲਾਹ ਦਾ ਸ਼ੁਕਰ ਬਾਈ ਜਾਨ, ਤੁਸੀਂ ਸੁਣਾਓ? ਅੱਲਾਹ ਦਾ ਅਹਿਸਾਨ, ਠੀਕ ਠਾਕ ਹੋ? ਅਲਹਮਦੁਲਿਲਾ ਜੀ, ਜ਼ਬਰਦਸਤ। ਇਹ ਦੱਸੋ ਬਾਈ ਜਾਨ ਕਿ ਜਿਹੜੀਆਂ ਅਸੀਂ ਗਾਵਾਂ ਦਿਖਾਈਆਂ ਨੇ, ਆ ਜਿਹੜੀ ਗਾਂ ਨੰਬਰ ਇੱਕ ਦਿਖਾਈ, ਕੈਮਰਾ ਮੈਨ ਸਰ ਤੁਸੀਂ ਇਹਦੇ 'ਤੇ ਫੋਕਸ ਰੱਖੋ ਤਾਂ ਕਿ ਸਾਡੇ ਵੀਰਾਂ ਨੂੰ ਪਤਾ ਹੋਵੇ ਕਿ ਇਸ ਦੇ ਬਾਰੇ ਅਸੀਂ ਇਨਫੋਰਮੇਸ਼ਨ ਲੈ ਰਹੇ ਹਾਂ। ਆਹ ਮੇਰਾ ਕੈਮਰਾਮੈਨ ਜਿਹੜੀ ਤੁਹਾਨੂੰ ਗਾਂ ਦਿਖਾ ਰਿਹਾ, ਇਸ ਗਾਂ ਦਾ ਕੀ ਹਿਸਾਬ ਕਿਤਾਬ, ਕਿੰਨਾ ਦੁੱਧ ਇਸ ਟਾਈਮ ਦੇ ਥੱਲੇ? ਗਾਂ ਦੇ ਥੱਲੇ ਦੁੱਧ ਇਸ ਟਾਈਮ 6 ਕਿਲੋ ਹੈ, 2 ਟਾਈਮ ਦਾ ਫਰਕ ਨਹੀਂ ਹੋਏਗਾ ਇਨਸ਼ਾਅੱਲਾ, ਇੱਕ ਮਾਸੇ ਤੋਲੇ ਦਾ ਵੀ। 6 ਕਿਲੋ 2 ਟਾਈਮ ਦਾ ਦੁੱਧ ਹੈ ਜੀ, ਅਤੇ ਇਹ ਕਿਹੜੇ ਸੂਏ ਦੀ ਵਾਖੜੀ ਹੈ? ਇਹ ਦੂਸਰਾ ਸੂਆ ਆ ਹੁਣ, ਇਹਨੂੰ ਠੀਕ ਹੋ ਗਿਆ, ਡਾਕਟਰ ਦੱਸ ਗਿਆ ਮੈਨੂੰ ਤਕਰੀਬਨ ਮਹੀਨੇ ਦੀ, ਮੈਂ 1 ਮਿੰਟ ਦੀ ਵੀ ਗੱਬਨ ਨਹੀਂ ਕਰਕੇ ਦੇਣੀ ਹੈ। ਨਹੀਂ ਨਹੀਂ, ਜਿਹੜੀ ਗੱਬਨ ਹੈ ਉਸ ਦੇ ਬਾਰੇ ਦੱਸਣੀ ਹੈ, ਮਹੀਨੇ ਦੀ ਗੱਬਨ ਸਮਝੋ, ਨਹੀਂ ਗੱਬਨ ਨਹੀਂ ਹੈਗੀ, ਡਾਕਟਰ ਦੱਸ ਗਿਆ, ਬਰਲ ਮੈਂ ਚਿੱਟੀ ਫੰਡਰ ਕਰਕੇ ਦੇ ਰਿਹਾ, ਨਿਕਲਿਆ ਵੀ ਮਾਲਕਾਂ ਦਾ ਨਸੀਬ, ਮੇਰਾ ਗਾਹ ਲਾਮਾ ਨਹੀਂ ਹੈ। ਬਿਲਕੁਲ ਬਿਲਕੁਲ, ਜਿਹੜੀ ਵਾਖੜੀ ਹੈ ਦੁੱਧ 6 ਸੇਰੇ, ਇਵੇਂ ਥੱਲੇ ਬਹਿ ਜਾ, ਥੱਲੇ ਕੋਈ ਰਲਾ ਨਹੀਂ, ਕੋਈ ਟੀਕਾ ਨਹੀਂ, ਵੰਗਾ ਨਹੀਂ ਹੈ, ਅਸੀਲ ਸਹੂ ਗਾਂ ਹੈ। ਠੀਕ ਹੋ ਗਿਆ, ਕਿੰਨੇ ਪੈਸੇ ਮੰਗਦੇ ਹੋ ਇਸ ਗਾਂ ਦੇ? ਮੁੱਲ ਮੰਗਦੇ ਹਾਂ 1.95। 1.95 ਜੀ, ਅਤੇ ਕਿੰਨੇ ਦੀ ਫਾਈਨਲ ਦੇ ਦੇਣੀ? ਫਾਈਨਲ ਕੋਈ ਥੋੜ੍ਹੀ ਬਹੁਤੀ, ਤੁਹਾਡੇ ਪਿਆਰ ਮੁਹੱਬਤ ਹੋ ਜਾਏਗਾ, ਲੈਸ ਹੋ ਜਾਏਗੀ। ਕਿੰਨਾ ਕੁ ਹੋ ਜਾਏਗਾ? ਥੋੜ੍ਹੀ ਬਹੁਤੀ ਹੋ ਜਾਏਗੀ, 5-10 ਹਜ਼ਾਰ ਹੋ ਜਾਏਗੀ, ਕੋਈ ਰੌਲਾ ਨਹੀਂ। ਇੱਕ ਗੱਲ ਕਰੋ, ਕਿੰਨੇ ਦੀ ਫਾਈਨਲ ਦੇਣੀ? 1 ਫਾਈਨਲ ਜੀ, 1.80 ਦੀ ਫਾਈਨਲ। 1.80 ਦੀ ਗਾਂ ਫਾਈਨਲ ਦੇ ਦੇਣੀ ਜੀ? ਬਿਲਕੁਲ। ਠੀਕ ਹੋ ਗਿਆ, ਦੂਸਰੇ ਸੂਏ ਦੀ ਵਾਖੜੀ ਹੈ ਹਾਂਜੀ, ਅਤੇ ਗਾਂ ਨੰਬਰ ਜਿਹੜੀ 2 ਆ ਜਿਹੜੀ ਦਿਖਾਈ ਹੈ, ਜਿਹੜੀ ਬੈਠੀ ਹੋਈ ਹੈ ਗਾਂ, ਕਾਲੀ ਸਿਆਹ ਇੱਕ ਹੋਣੀ ਹੈ ਹਾਂਜੀ, ਇਹ 1ਵੇਂ ਸੂਏ ਦੀ ਵਾਖੜੀ ਹੈ? ਇਹ ਵੀ ਦੂਜਣੇ, ਇਹ ਵੀ ਦੂਸਰੇ ਸੂਬੇ ਦੀ ਬਾਖੜੀ ਹੈ, ਅਤੇ ਇਹਦੇ ਥੱਲੇ ਕਿੰਨਾ ਦੁੱਧ ਹੈ ਇਸ ਟਾਈਮ? ਇਹਦੇ ਥੱਲੇ ਦੁੱਧ 2-8 ਕਿਲੋ 2 ਟਾਈਮ ਦਾ। ਇਹਦੇ ਕੋਲ 2 ਟਾਈਮ ਦਾ 8 ਕਿਲੋ ਦੁੱਧ ਹੈ। ਇਹਦੇ ਕਿੰਨੇ ਪੈਸੇ ਮੰਗਦੇ ਹੋ? ਇਹਦਾ ਮੁੱਲ ਤਾਂ ਗਾਂ ਦਾ ਮੰਗਦੇ 1.45, ਠੀਕ ਹੋ ਗਿਆ, ਇਹ ਫਾਈਨਲ 1.35 ਦੀ ਦੇ ਦਿਆਂਗੇ ਆਪਾਂ। ਇਹ ਫਾਈਨਲ ਤੁਸੀਂ 1.35 ਦੀ ਦੇ ਦੇਣੀ ਹੈ ਹਾਂਜੀ। ਅਤੇ ਜਿਹੜੀ ਗਾਂ ਨੰਬਰ 3 ਦਿਖਾਈ ਸੀ ਕੈਮਰਾਮੈਨ ਨੇ ਜਨਾਬ, ਆ ਖੜੀ, ਅਤੇ ਇਹਦਾ ਕੀ ਹਿਸਾਬ ਕਿਤਾਬ, ਇਹਦੇ ਥੱਲੇ ਕਿੰਨਾ ਕੁ ਦੁੱਧ ਹੈ? ਇਹਦੇ ਗਾਂ ਦੇ ਥੱਲੇ ਦੁੱਧ 6 ਕਿਲੋ 2 ਟਾਈਮ ਦਾ, ਕੋਈ ਟੀਕਾ ਨਹੀਂ, ਕੋਈ ਪਾੜਾ ਨਹੀਂ, ਕੋਈ ਵੰਗੇ ਦੀ ਲੋੜ ਨਹੀਂ ਹੈਗੀ, ਪਾਣੀ ਦੇ ਛੱਟੇ 'ਤੇ ਗਾਂ ਮਿਲਦੀ ਹੈ, ਬਹਿਣੀ ਵਾਲੇ ਥਣ ਦੀ ਤਿਲ ਹੈ, ਜਮਾਂਦਰੂ ਹੀ ਤਿਲ ਹੈ, ਬਹਿਣੀ ਵਾਲੇ ਥਣ ਦੀ ਤਿਲ ਹੈ। ਮੈਂ ਅੱਗੇ ਵੀ ਗੱਲ ਕੀਤੀ ਕੈਮਰਾਮੈਨ ਸਾਹਿਬ, ਇੱਧਰ ਆਓ, ਬਹਿਣੀ ਵਾਲੇ ਪਿਛਲੇ ਥਣ ਦੀ ਤਿਲ ਹੈ ਔਰ ਜਮਾਂਦਰੂ ਹੀ ਤਿਲ ਹੈ, ਸ਼ੁਰੂ ਤੋਂ ਤਿਲ ਹੈ। ਇਹ ਤੁਹਾਨੂੰ ਵੀਡੀਓ ਵਿੱਚ ਦੱਸ ਰਹੇ ਹਾਂ, ਜਿਹੜਾ ਨੁਕਸ ਹੈ, ਜਿਹੜੀ ਗੱਲ ਹੈ, ਜਿਹੜੀ ਬਾਤ ਹੈ, ਉਹ ਪਹਿਲੇ ਹੋ ਜਾਣੀ ਬਿਹਤਰ ਹੈ, ਬਾਅਦ 'ਚ ਹੋਣਾ ਫਿਰ ਉਹ ਸਾਡੇ ਵਾਸਤੇ ਵੀ ਸ਼ਰਮਿੰਦਗੀ ਦਾ ਬਾਇਸ ਹੈ ਅਤੇ ਮਾਲਕਾਂ ਵਾਸਤੇ ਵੀ। ਅੱਛਾ ਜੀ, ਇਹ ਤਿਲ ਹੈ ਅਤੇ ਇਹਦੇ 3 ਥਣਾਂ ਵਿੱਚੋਂ ਕਿੰਨਾ ਦੁੱਧ ਦੱਸਿਆ? ਦੁੱਧ 6 ਕਿਲੋ 2 ਟਾਈਮ ਦਾ। ਔਰ ਇਹ 1ਵੇਂ ਸੂਏ ਦੀ ਵਾਖੜੀ ਹੈ? ਇਹ ਦੂਸਰਾ ਸੂਆ, ਇਹਨੂੰ ਵੀ। ਇਹ ਕਿੰਨੇ ਦੀ ਫਾਈਨਲ ਦੇ ਦੇਣੀ? ਇਹ ਫਾਈਨਲ ਮੁੱਲ ਤਾਂ ਇਹਦਾ 95 ਮੰਗਣੇ ਆ, ਇਹ 80 ਹਜ਼ਾਰ ਦੀ ਫਾਈਨਲ ਹੋ ਜਾਏਗੀ। ਇਹਨੂੰ ਇਸ ਗਾਂ ਨੂੰ ਮੈਂ ਆਪਣੇ ਹੱਥੀਂ ਟੀਕਾ ਰਖਾਇਆ, ਮਹੀਨਾ ਉਹ ਚੱਲਿਆ। ਇਕੱਲੇ 80 ਹਜ਼ਾਰ ਦੀ ਦੇ ਦੇਣੀ? ਇਕੱਲੇ 80 ਹਜ਼ਾਰ ਦੀ। ਠੀਕ ਹੈ ਜੀ, ਅਤੇ ਕੈਮਰਾਮੈਨ ਸਾਹਿਬ ਗਾਂ ਨੰਬਰ 4 ਦਿਖਾਓ, ਇਹਦੇ ਪਿੱਛੇ ਵੱਛਾ ਹੈ ਜੀ, ਜਿਹਦੇ ਮੱਥੇ 'ਤੇ 4 ਕੁ ਵਾਲ ਸਫੈਦ ਨੇ, ਅਤੇ ਇਹ ਬਾਈ ਜਾਨ ਇਹ 1ਵੇਂ ਸੂਏ ਦੀ ਹੈ? ਇਹਨੂੰ ਆ ਪਹਿਲਾ ਸੂਆ ਹੈ, ਮੂੰਹ ਚੋਗੀ ਹੈ, ਦੂਸਰਾ ਹੁਣ ਇਹ ਦੁਬਾਰਾ ਸੂਏਗੀ, ਠੀਕ ਹੋ ਗਿਆ। ਇਹਨੂੰ ਵੀ ਟੀਕਾ ਰਖਾਉਣ ਵਾਲੇ ਤਕਰੀਬਨ 20 ਦਿਨ ਹੋ ਗਏ ਦੁਬਾਰਾ, ਠੀਕ ਹੋ ਗਿਆ। ਮੁੱਲ ਇਹਦਾ ਮੰਗਦੇ ਹਾਂ 1.5, 1.30 ਦੀ ਫਾਈਨਲ ਦੇ ਦੇਵਾਂਗੇ। 1.30 ਦੀ ਫਾਈਨਲ ਦੇ ਦਿਓਗੇ? ਇਹਦੇ ਥੱਲੇ ਕਿੰਨਾ ਦੁੱਧ ਦੱਸਿਆ? ਦੁੱਧ 8 ਕਿਲੋ 2 ਟਾਈਮ ਦਾ। 2 ਟਾਈਮ ਦਾ 8 ਕਿਲੋ ਦੁੱਧ ਹੈ ਹਾਂਜੀ। ਠੀਕ ਹੋ ਗਿਆ ਜਨਾਬ, ਕੈਮਰਾਮੈਨ ਸਾਹਿਬ ਗੱਲਾਂ ਬਾਤਾਂ ਤੁਸੀਂ ਸੁਣ ਲਈਆਂ ਨੇ, ਅਤੇ ਉਸ ਗਾਂ ਦਾ ਜਿਹੜਾ ਨੁਕਸ ਸੀ ਉਹ ਤੁਹਾਨੂੰ ਦੱਸ ਦਿੱਤਾ ਕਿ ਉਹ 1 ਤਿਲ 1 ਥਣ ਦੀ, ਬਾਕੀ ਸਾਰੀਆਂ ਵਿੱਚ ਕੋਈ ਮਸਲਾ ਨਹੀਂ, ਇਸ ਗੱਲ ਦੀ ਸਾਡੀ ਗਰੰਟੀ ਹੈ। ਉਮੀਦ ਕਰਦੇ ਹਾਂ ਸਾਡੀ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ, ਮਾਲਕ ਦੀਆਂ ਗੱਲਾਂ ਤੁਸੀਂ ਸੁਣ ਲਈਆਂ ਨੇ, ਅਤੇ ਅਗਰ ਸਾਡੀ ਅੱਜ ਵਾਲੀ ਵੀਡੀਓ ਤੁਹਾਨੂੰ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਔਰ ਅਗਰ ਅਸੀਂ ਕੋਈ ਗਲਤੀ ਕੁਤਾਹੀ ਕਰਨੇ ਹਾਂ ਤਾਂ ਸਾਨੂੰ ਦੱਸੋ, ਇਨਸ਼ਾਅੱਲਾ ਅਸੀਂ ਉਹਨੂੰ ਦੂਰ ਕਰਾਂਗੇ। ਸਾਡਾ ਰਾਬਤਾ ਨੰਬਰ ਹੈ 0312-612-6054, ਇਸੇ ਨੰਬਰ 'ਤੇ ਹੀ ਵਟਸਐਪ ਬਣੀਏ। ਅਗਲੀ ਵੀਡੀਓ ਤੱਕ ਆਪਣੇ ਮੇਜ਼ਬਾਨ ਅਮੀਰ ਹਮਜ਼ਾ ਨੂੰ ਦਿਓ ਇਜਾਜ਼ਤ, ਅੱਲਾ ਹਾਫਿਜ਼।